وہ میری امی فاطمہ میدان صاف کر دیاں نے پیاں. صبح میرے پوتیاں نے لیٹنا ہے, میرے دوتیاں نے لیٹنا ہے, میرے ننے جالی اسگر دے حلق وچ کوئی کنکر نہ چب جائے, میرے علی اکبر دے لاشے نو کوئی کنکرا نہ چب جائے, پترا دادیاں نو دوت پوترے تے نانیاں نو نواسے بڑے پیارے ہوندے نے. اس واسطے شہزادیا شہزادیا دے پوترے تے دوترے خاندان لٹنا ہے, اس واسطے خاتون جنت. میرے امام عالی مقام, امام عالی مقام نے صبح دی اذان دا وقت ہویا, شہزادے نو حکم دیتا اذان دے وو. اذان ہوئی, امام برحق نے امامت فرمائی اور پھر طویل خطبہ ارشاد فرمایا. فرمایا دنیا دیو کتےو آؤ ذرا پہچانو میں کون. فرمایا اے میرے ول ویکھو, میری ماں فاطمہ تو زہرا جے. فرمایا اے تمام حجت واسطے تانو کہنا پیا, ویکھو میں کون آ, میں ہوواں جڑا مہرے نبوت تے سواری کرن والا واں, میں ہوواں جنہاں نال پیار کرنا تہاڈے تے فرض ہے, میں ہوواں جڑے علی الجدا بابا علی المرتضیٰ ہے, میں ہوواں جدی ماں فاطمہ تو زہرا ہے. اسی نبی دے نواسے ہاں, اسی ہوواں جنہاں دے جوڑے جنت وچوں آون, اسی ہوواں جنہاں دی دربانی جبریل کرے, اسی ہوواں جنہاں دے گھر بغیر اجازت تو فرشتہ داخل نہ ہو سکے. اسی کون پہچانو, مگر جنہاں دے دل و دماغ تے دنیا دیاں پٹیاں بن جان, او کدوں پہچان کردے نے خون رسول دی, کدوں احترام کردے نے خون رسول دا. تو عزیزاں نے من جس لے نہیں گل ہوئی آخر دوستاں تیاریاں ہو گئیاں, جناب حر نے توبہ کیتی, خطبہ سن کے سونیا پچھلی دی معافی دے دے, تو کریم خاندان دا چشمو چراغ گلستان نبوی دی بہار سونیا معاف کر دے. فرمایا جڑا ساڈے دامن نال لگ جائے انہوں دا بیڑا پار ہو جائے. اور آ کے قربان ہو گیا, جان دا نذرانہ پیش کر گیا, سادات قربان ہون لگ پئے نے, یکے بعد دیگرے شہادتاں دا سلسلہ شروع ہو گیا. کدی وہب بن قلبی قربان ہوندے نے پئے, کدی ہور قربان ہوندے نے پئے, کدی عباس بازو قلم کروان دے نے پئے, کدی ننے ننے اونوں محمد اپنی جاناں دا نذرانہ پیش کر دے نے. ایک ایک کر کے سید قربان ہوندا پیا, تین دن دے تریائے سید ہوئیں سب دیاں خشک زباناں, تین دن دے تریائے سید, او تین دن دے تریائے سید. آ ویلا سی جدو سادات میدان کربلا وچ تڑپ رہے سن, تین دن دے تریائے سید ہوئیں سب دیاں خشک زباناں, پھر بھی ود ود جاناں دتیاں میرے غازیاں شیر جواناں. عرض کرنا پیو, ایک ایک کر کے قربان ہو گئے نے, آخر جوان علی اکبر دی باری آ گئی ہے. امامہ شریف بنیا, ذوالفقار حیدری پکڑیے, اپنے ابو کول گئے نے, ابو جی اجازت چاہنا وا. فرمایا پترا تینوں اجازت نہیں دینی. عرض کیتی ابو جی کیوں؟ فرمایا تو چلا گیوں میرے نانے دی تصویر چلی جائے گی. علی اکبر جے تو چلا گیو میرے نانے دی تصویر میری اکھاں تو جل ہو جائے گی. عرض کیتی نانا جا ابو جان جس نانے دا ہم شکل آؤ دے نا تے اجازت منگنا وا. میرے آقا نے فرمایا بزدل نہیں ہاں, شیر خدا دا پتر ہاں, بیٹا جا تینوں اجازت ہے, اپنی پھپھو امی کولو اجازت لے لے.
ਮੇਰੇ ਆਕਾ ਪਹਿਲੇ ਜੰਗ ਮੇਰੇ ਆਕਾ ਕੋਲੋਂ ਇਜਾਜ਼ਤ ਲੈ ਕੇ ਪਹਿਲੇ ਅੰਮੀ ਦੀ ਬਾਰਗਾਹ ਚ ਪੇਸ਼ ਹੋਏ ਨੇ। ਅੰਮੀ ਸ਼ਹਿਰ ਬਾਨੋ ਦੇ ਕਦਮ ਬੋਸੀ ਕੀਤੀ, ਫਰਮਾਇਆ ਵੇ ਜਵਾਨ ਅਲੀ ਅਕਬਰ ਤੂੰ ਚਲਾ ਜਾਏਗਾ, ਉਸ ਮਾਂ ਦੀ ਕੀ ਜ਼ਿੰਦਗੀ, ਵੇ ਹੈ ਤੇ ਉਮੇ ਲੈਲਾ ਦਾ ਬੇਟਾ ਪਰ ਮੈਨੂੰ ਆਪਣਿਆਂ ਨਾਲੋਂ ਪਿਆਰ ਆਵੇ, ਇਹਨਾਂ ਫਰਮਾ ਬਰਦਾਰ ਵੇ ਨਬੀ ਦੀ ਤਸਵੀਰ ਚਲੀ ਜਾਏਗੀ। ਮਾਂ ਨੇ ਇਜਾਜ਼ਤ ਦਿੱਤੀ, ਜਰਾ ਮੁਖਤਸਰ ਕਰਨਾ ਵਾ। ਫਿਰ ਇਮਾਮੇ ਆਲੀ ਮੁਕਾਮ ਦਾ ਸ਼ਾਹਜ਼ਾਦਾ 18 ਸਾਲ ਦਾ ਜਵਾਨ ਬੱਚਾ ਸ਼ਾਹਜ਼ਾਦਾ ਜਿਹੜਾ ਫੁੱਫੋ ਅੰਮੀ ਦੇ ਕੋਲ ਗਏ ਨੇ, ਇੱਧਰ ਉਹਨੂੰ ਮੁਹੰਮਦ ਦੇ ਲਾਸ਼ੇ ਪੈ ਹੋਏ ਨੇ। ਜਿਸਲੇ ਸੈਯਦ ਹਥਿਆਰ ਸਜਾ ਕੇ ਫੁੱਫੀ ਦੇ ਖੈਮੇ ਚ ਦਾਖਲ ਹੁੰਦਾ ਹੈ, ਸੈਯਦਾ ਉੱਠੀਆਂ ਆਓ ਮੇਰਾ ਬੇਟਾ। ਅਰਜ਼ ਕੀਤੀ, ਫੁੱਫੋ ਜੀ ਆਖਰੀ ਜ਼ਿਆਰਤ ਕਰ ਲਓ ਅਲੀ ਅਕਬਰ ਦੀ। ਫੁੱਫੋ ਅੰਮੀ ਜਾ ਰਿਹਾ ਵਾਂ, ਆਪਣੀਆਂ ਦੁਆਵਾਂ ਨਾਲ ਵਿਦਿਆ ਕਰ ਦਿਓ। ਫਰਮਾਇਆ ਵੇ ਅਲੀ ਦੀ ਧੀਆਂ ਤੈਨੂੰ ਰੋਕਦੀ ਤੇ ਨਹੀਂ, ਪਰ ਮੇਰਾ ਬੇਟਾ ਅਲੀ ਅਕਬਰ ਮੈਨੂੰ ਆਪਣੇ ਪੁੱਤਰ ਨਹੀਂ ਯਾਦ ਰਹਿਣੇ, ਮੈਨੂੰ ਆਪਣੇ ਪੁੱਤਰ ਨਹੀਂ ਯਾਦ ਰਹਿਣੇ। ਅਕਬਰ ਭੁੱਲਣੀ ਨਹੀਂ ਤਸਵੀਰ ਤੇਰੀ, ਪੁੱਤਰਾ ਤੂੰ ਚਲਾ ਗਿਓ ਤੇਰੇ ਨਕਸ਼ਾ ਮੇਰਿਆਂ ਦਿਲੋ ਦਿਮਾਗ ਤੇ ਛਾਇਆ ਰਵੇਗਾ। ਇਮਾਮ ਨੇ ਕਦਮਬੋਸ਼ੀ ਕੀਤੀ, ਇਮਾਮੇ ਅਲੀ ਅਕਬਰ ਨੇ ਇਜਾਜ਼ਤ ਮੰਗੀ, ਫਰਮਾਇਆ ਜਾਓ ਸ਼ਾਹਜ਼ਾਦਿਓ। ਫਿਰ ਆਪਣੇ ਵੀਰ ਨੂੰ ਮਿਲੇ ਨੇ, ਫਰਮਾਇਆ ਲੈ ਓ ਯਾਰ ਹਵਾਲੇ ਰੱਬ ਦੇ ਅਤੇ ਮੇਲੇ ਸੀ 4 ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋ ਸੀ, ਜਿਸ ਦਿਨ ਫੇਰ ਮਿਲਾਂਗੇ। ਲੋ ਜ਼ੈਨੁਲ ਆਬਦੀਨ ਜਾ ਰਿਹਾ ਵਾਂ, ਔਰ ਫਿਰ ਨੰਨੀ ਜਿਹੀ ਸ਼ਾਹਜ਼ਾਦੀ ਨਾਲ ਨਾਲ ਫਿਰਦੀ ਏ ਪਈ। ਅਰਜ਼ ਕੀਤੀ ਏ ਭਾਈ ਜਾਨ ਸਾਰਿਆਂ ਨੂੰ ਮਿਲਿਓ, ਮੈਨੂੰ ਤੇ ਹਾਲੀ ਨਹੀਂ ਨਾ ਮਿਲੇ। ਸੈਯਦ ਬੈਠ ਗਿਆ, ਫਰਮਾਇਆ ਓ ਸਕੀਨਾ ਤੁਸੀਂ ਵੀ ਪਿਆਰ ਕਰ ਲਵੋ। ਸੈਯਦਾ ਸਕੀਨਾ ਆਪਣੇ ਵੀਰ ਦੇ ਗਲ ਵਿੱਚ ਬਾਹਾਂ ਪਾ ਲਈਆਂ ਨੇ, ਔਰ ਡੀਕਾਂ ਨਿਕਲ ਗਈਆਂ, ਚੀਖਾਂ ਨਿਕਲ ਗਈਆਂ, ਆਹੀ ਨਿਕਲ ਗਈਆਂ। ਫਰਮਾਇਆ ਸਕੀਨਾ ਅਲੀ ਦੀ ਧੀ ਹੋ ਕੇ ਕੀ ਕਰ ਰਹੀ ਹੈ ਭਈ, ਸਬਰ ਕੋਲੋ ਕੰਮ ਲਵੋ। ਅਰਜ਼ ਕੀਤੀ ਵੀਰਾ ਇੱਕ ਵੇਲਾ ਯਾਦ ਆ ਗਿਆ, ਮੇਰੀ ਬਾਜੀ ਤੈਨੂੰ ਮਦੀਨੇ ਉਡੀਕਦੀ ਹੋਵੇਗੀ, ਆਉਂਦੀ ਹੋਵੇਗੀ ਵੇ ਸਭ ਪਰਦੇਸੀ ਵਤਨੀ ਆਏ। ਆਉਂਦੀ ਹੋਵੇਗੀ ਵੇ ਸਭ ਪਰਦੇਸੀ ਵਤਨੀ ਆਏ, ਆਉਂਦੀ ਹੋਵੇਗੀ ਮੇਰਾ ਵੀਰ ਮੈਨੂੰ ਲੈਣ ਆਏਗਾ, ਪਰਦੇਸਣ ਭੈਣ ਉਡੀਕਦੀ ਹੋਵੇਗੀ ਵੇ ਤੇਰਾ ਰਾਹ ਵੇਂਦੀ ਹੋਵੇਗੀ ਵੀਰਾ। ਉਹਨਾਂ ਭੈਣਾਂ ਨੂੰ ਪੁੱਛ ਜਿਨ੍ਹਾਂ ਦੇ ਵੀਰ ਜੁਦਾ ਹੋ ਜਾਂਦੇ ਨੇ। ਅਲੀ ਦੀਆਂ ਧੀਓ ਤੁਹਾਡੇ ਹੌਸਲੇ ਤੋਂ ਕੁਰਬਾਨ ਜਾਵਾਂ। ਅਰਜ਼ ਕੀਤਾ ਵੇ ਵੀਰਾ ਆਉਂਦੀ ਹੋਵੇਗੀ ਸਭ ਪਰਦੇਸੀ ਵਤਨੀ ਆਏ, ਵੇ ਸਭ ਪਰਦੇਸੀ ਵਤਨੀ ਆਏ, ਵੇ ਤੂੰ ਵੀ ਅਕਬਰ ਮੋੜ ਮੁਹਾਰਾ ਵਾਦਾ ਕਰਕੇ ਅਮੜੀ ਜਾਇਆ, ਮੇਰੀਆਂ ਲੈਣ ਨਾ ਆਇਓ ਸਾਰਾ। ਆ ਜਾਵੇ ਵੀਰਾ, ਆ ਜਾਵੇ ਵੀਰਾ, ਸਭ ਵਤਨਾਂ ਨੂੰ ਮੁੜ ਪਏ, ਆ ਜਾਵੇ ਅਲੀ ਅਕਬਰ। ਪਰਿੰਦੇ ਸੁਬਾਹ ਜਾ ਕੇ ਸ਼ਾਮ ਨੂੰ ਆ ਜਾਂਦੇ ਨੇ, ਵੀਰਾ ਕਈ ਮਹੀਨੇ ਹੋ ਗਏ ਨੇ ਪਿਛਾ ਨਾ ਪਰਤਿਓ, ਸ਼ਾਲਾ ਮਰਨ ਨਵੀ ਕਿਸੇ
ਸਭ ਪਰਦੇਸੀ ਵਤਨੀ ਆਏ ਵੇ ਤੂੰ ਵੀ ਅਕਬਰ ਮੋੜ ਮੁਹਾਰਾ ਵਾਦਾ ਕਰਕੇ ਅਮੜੀ ਜਾਇਆ ਵੇ ਮੇਰੀਆਂ ਲੈਣ ਨਾ ਆਇਓ ਸਾਰਾ ਸ਼ਾਲਾ ਮਰਨ ਨਵੀਰ ਕਿਸੇ ਦੇ ਤੇ ਨਾ ਹੋਣ ਨਾ ਮਹਾਣੀਆ ਭੈਣਾ ਜਿਸ ਭੈਣ ਦਾ ਵੀਰ ਨਾ ਕੋਈ ਉਸ ਕੀ ਦੁਨੀਆ ਤੋਂ ਲੈਣਾ ਸੱਯਦ ਆਪਣੀ ਹਮਸ਼ੀਰ ਨਾਲ ਪਿਆਰ ਕਰਦਾ ਹੈ ਫਰਮਾਇਆ ਨਿਸਕੀਨਾ ਸਾਬਰਾਂ ਦੀ ਤੀਏ ਰੁਕ ਜਾ ਨੀ ਭੈਣ ਨਾਲ ਛੋਟੀਏ ਜਦੋਂ ਭੈਣਾਂ ਦੇ ਆਸੂ ਨਿਕਲਣ ਤੈਨੂੰ ਪਤਾ ਨਹੀਂ ਵੀਰਾਂ ਦੇ ਦਿਲ ਤੇ ਕੀ ਗੁਜ਼ਰਦੀ ਹੈ ਫਰਮਾਇਆ ਸੈਯਦਾ ਸਾਬਰਾਂ ਦੀ ਔਲਾਦੋ ਸਬਰ ਕਰੋ ਫਰਮਾਇਆ ਫਿਜ਼ਾ ਸ਼ਹਿਜ਼ਾਦਿਆ ਹੁਕਮ ਫਰਮਾਇਆ ਉਠਾ ਲੈ ਮੇਰੀ ਨੰਨੀ ਜੀ ਅਮਸ਼ੀਰਾ ਨੂੰ ਪਿਆਰ ਕੀਤਾ ਜ਼ੁਲਫਾਂ ਨੂੰ ਸਵਾਰਿਆ ਚੁੰਮਿਆ ਔਰ ਫਿਜ਼ਾ ਨੂੰ ਦੇ ਕੇ ਮੇਰਾ ਸੈਯਦ ਸਵਾਰੀ ਤੇ ਸਵਾਰ ਹੋਣ ਲੱਗਾ ਮੇਰਾ ਇਮਾਮ ਆ ਗਿਆ ਫਰਮਾਇਆ ਆ ਪੁੱਤਰਾ ਮੈਂ ਤੈਨੂੰ ਸਵਾਰ ਕਰਾਉਂਦਾ ਵਾਂ ਸਵਾਰੀ ਤੇ ਹੈਦਰੇ ਕਰਾਰ ਦਾ ਪੁੱਤਰ ਆ ਜਦੋਂ ਸਵਾਰੀ ਤੇ ਸਵਾਰ ਕੀਤਾ ਫਰਮਾਇਆ ਲੋ ਖੈਮੇ ਵਾਲਿਓ ਅਲਵਿਦਾ ਅਲਵਿਦਾ ਅਰਜ਼ ਕੀਤਾ ਅੱਬੂ ਜੀ ਇੱਕ ਅਰਜ਼ ਕਰਨੀ ਹੈ ਫਰਮਾਇਆ ਦੱਸੋ ਸ਼ਾਹਜ਼ਾਦੇ ਅਲੀ ਅਕਬਰ ਕੀ ਗੱਲ ਹੈ ਅਰਜ਼ ਕੀਤੀ ਅੱਬੂ ਜੀ ਕੋਈ ਮਦੀਨੇ ਸ਼ਰੀਫ ਜਾਵੇ ਤੇ ਮੇਰੀ ਬਾਜੀ ਸੁਗਰਾ ਨੂੰ ਮੇਰਾ ਸਲਾਮ ਕਹਿ ਦੇਵੇ ਕਹਿ ਦੇ ਨੀਨਾ ਉਡੀ ਕੀ ਵੀਰਾਂ ਨੂੰ ਨੀ ਮੌਤ ਨੇ ਵੇਰ ਮੋਲਤ ਨਹੀਂ ਦਿੱਤੀ ਨਹੀਂ ਤੇ ਜ਼ਰੂਰ ਮਿਲਦਾ ਇਮਾਮ ਦਲਾਸਾ ਦੇ ਕੇ ਸਵਾਰੀ ਤੇ ਸਵਾਰ ਕੀਤਾ ਵੇ ਸੈਯਦ ਪਿੱਛੇ ਹਟ ਕੇ ਪੁੱਤਰ ਦੀ ਕੰਢ ਤੇ ਹੱਥ ਰੱਖਿਆ ਫਰਮਾਇਆ ਅੱਲਾ ਦੇ ਸਪੁਰਦ ਮੇਰੇ ਸ਼ਹਿਜ਼ਾਦਿਆ ਜਿਸਲੇ ਪੁੱਤਰ ਦੇ ਸਵਾਰੀ ਨੂੰ ਟੋਰਿਆ ਇੱਕ ਜਿਸਲੇ ਟੋਰਿਆ ਟੋਰਨ ਲੱਗੇ ਨੇ ਦੌੜ ਕੇ ਸ਼ਹਿਜ਼ਾਦੀ ਖੈਮੇ ਦੀ ਓਟ ਵਿੱਚ ਆ ਕੇ ਅੱਗੇ ਸਵਾਰੀ ਦੇ ਖੜੀ ਹੋ ਗਈ ਏ ਫਰਮਾਇਆ ਸੈਯਦਾ ਹੁਣ ਕਿਉਂ ਆਈ ਏ ਅਰਜ਼ ਕੀਤੀ ਵੀਰਾ ਇੱਕ ਵੇਲਾ ਯਾਦ ਆ ਗਿਆ ਵੇ ਜਦੋਂ ਵੀਰ ਲਾੜੇ ਬਣਦੇ ਨੇ ਵੇ ਭੈਣਾ ਵਾਗ ਫੜਾਈ ਲੈਂਦੀਆਂ ਨੇ ਮੈਂ ਵੀਰਾ ਰੁਕ ਜਾ ਭੈਣਾ ਵਾਗ ਫੜਾਈ ਲੈਂਦੀਆਂ ਨੇ ਰੁਕ ਜਾਵੇ ਵੀਰਾ ਰੁਕ ਜਾ ਵੀਰਾ ਮੈਨੂੰ ਦੇ ਜਾ ਵਾਗ ਫੜਾਈ ਨੀ ਵੇ ਸ਼ਹਿਜ਼ਾਦਿਆ ਮੈਨੂੰ ਮੈਂ ਪੈਣਾ ਤੇਰੇ ਸਵਾਰੀ ਦੀਆਂ ਵਾਗਾਂ ਫੜ ਲਈਆਂ ਨੀ ਮੇਰੇ ਸੈਯਦ ਦੀਆਂ ਆਹੀ ਨਿਕਲ ਗਈਆਂ ਫਰਮਾਇਆ ਸਕੀਨਾ ਅੱਜ ਤੇ ਚੰਦ ਆਸੂ ਨੇ ਹੋਰ ਕੋਈ ਸ਼ੈ ਨਹੀਂ ਇਮਾਮ ਨੇ ਸੈਯਦਾ ਸਕੀਨਾ ਨੂੰ ਚੁੱਕਿਆ ਫਰਮਾਇਆ ਬੇਟੀ ਸ਼ਾਹਜ਼ਾਦੀ ਆਪਣੇ ਵੀਰ ਨੂੰ ਖੁਸ਼ੀ ਨਾਲ ਇਜਾਜ਼ਤ ਦੇ ਦੇ
ਤੂੰ ਅਲੀ ਦੀ ਪੋਤਰੀ ਏ, ਮੇਰੇ ਇਮਾਮ ਦੀ ਬੇਟੀ ਨੇ ਵੀਰ ਨੂੰ ਅਲਵਿਦਾ ਕਿਹਾ, ਖੁਦਾ ਹਾਫਿਜ਼ ਕਿਹਾ। ਸੈਯਦ ਜਾ ਕੇ ਜਿਸਲੇ ਬਿਫਰੇ ਹੋਏ ਸ਼ੇਰ ਦੀ ਤਰ੍ਹਾਂ ਹਮਲਾਵਰ ਹੁੰਦਾ ਏ, ਯਜ਼ੀਦੀ ਕੁੱਤੇ ਦੁਮ ਦਬਾ ਕੇ ਦੌੜਦੇ ਨੇ ਪਏ ਔਰ ਲਾਸ਼ਾਂ ਦੇ ਢੇਰ ਨਜ਼ਰ ਆ ਗਏ। ਤਵਾਲਤ ਵਿੱਚ ਜਾਣ ਦਾ ਹੌਸਲਾ ਨਹੀਂ ਰੱਖਦਾ। ਆਖਿਰ ਇੱਕ ਆਵਾਜ਼ ਬੁਲੰਦ ਹੋਇਆ, ਹੁਸੈਨ ਦਾ ਪੁੱਤਰ ਜਾਣਾ ਨਾ ਪਾਏ, ਯਕ ਬਾਰਗੀ ਨਾਲ ਹਮਲਾ ਕਰ ਦਿਓ। ਹਰ ਪਾਸਿਓ ਤੀਰਾਂ ਦੇ ਮੀਂਹ ਲੈ ਪਏ ਨੇ, ਨੇਜ਼ਿਆਂ ਦੀਆਂ ਅੰਨੀਆਂ ਸਿੱਧੀਆਂ ਹੋ ਗਈਆਂ ਨੇ। ਇੱਕ ਜ਼ਾਲਮ ਨੇ ਨੇਜ਼ੇ ਦਾ ਵਾਰ ਕੀਤਾ ਜਿਹੜਾ ਸੈਯਦ ਦੀ ਛਾਤੀ ਤੋਂ ਪਾਰ ਹੋ ਗਿਆ। ਸੈਯਦ ਚਕਰਾ ਕੇ ਸਵਾਰੀ ਤੋਂ ਜ਼ਮੀਨ ਤੇ ਆ ਗਏ ਨੇ, ਜ਼ਮੀਨ ਤੇ ਗਿਰੇ ਨੇ। ਜਿਸ ਵੇਲੇ ਸ਼ਹਿਜ਼ਾਦਾ ਗਿਰਿਆ ਵੇ ਔਰ ਧੂੜ ਤੁੰਮਦੀ ਏ ਪਈ, ਵੇਖਿਆ ਤੇ ਸਵਾਰੀ ਖਾਲੀ ਏ। ਇਮਾਮ ਫਰਮਾਉਂਦੇ ਨੇ, ਖੈਮੇ ਵਾਲਿਓ ਸਕੀਨਾ, ਤੇਰਾ ਵੀਰ ਸਵਾਰੀਓ ਡਿੱਗ ਪਿਆਈ। ਹਾਏ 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 ਹਾਏ, ਸ਼ਾਲਾ ਕੋਈ ਪਰਦੇਸੀ ਨਾ ਸੀਵੇ। ਸਵਾਰੀ ਖਾਲੀ ਆਉਂਦੀ ਆ ਪਈ, ਮਗਰ ਸੈਯਦ ਨੇ ਗਿਰਿਆ, ਜਿਸਲੇ ਗਿਰਿਆ ਛੇਤੀ ਛਾਤੀ ਦੇ ਵਿੱਚ ਨੇਜ਼ਾ ਗਾਰ ਬਣਾ ਗਿਆ ਵੇ। ਆਵਾਜ਼ ਦਿੰਦੇ ਨੇ ਪਿਆ, ਅੱਬੂ ਜੀ ਆਏ, ਅੱਬੂ ਜੀ, ਅੱਬੂ ਜੀ। ਦੋ ਰਵਾਇਤਾਂ ਮਿਲਦੀਆਂ ਨੇ, ਇੱਕ ਇਹ ਵੇ ਕਿ ਪੁੱਤਰ ਦੀ ਲਾਸ਼ ਜਿਹੜੀ ਏ ਟੁਕੜੇ ਹੋ ਗਏ ਨੇ, ਦੂਜੀ ਰਵਾਇਤ ਨਹੀਂ ਨਹੀਂ ਟੁਕੜੇ ਨਹੀਂ ਹੋਏ, ਕੀ ਹੋਇਆ ਵੇ, ਹਾਲੀ ਪੁੱਤਰ ਬੇਹੋਸ਼ ਏ। ਇਮਾਮ ਲਲਕਾਰਿਆ, ਕੂਫੀ ਦੌੜੇ, ਪੁੱਤਰ ਨੂੰ ਉਠਾ ਕੇ ਗੋਦ ਵਿੱਚ ਪਾਇਆ, ਜ਼ੁਲਫਾਂ ਨੂੰ ਸਵਾਰਿਆ, ਹੱਥਾਂ ਦੀਆਂ ਉਂਗਲਾਂ ਨਾਲ ਪੁੱਤਰ ਦੀਆਂ ਜ਼ੁਲਫਾਂ ਨੂੰ ਸਵਾਰਿਆ। ਇਹ ਮੇਰੇ ਹੁਸੈਨ, ਤੇਰੀ ਅਜ਼ਮਤ ਤੋਂ ਕੁਰਬਾਨ ਕੋਈ ਮਾਂ ਪੈਦਾ ਕਰੇਗੀ ਏਡਾ ਦਲੇਰ। ਪੁੱਤਰ ਦੀਆਂ ਜ਼ੁਲਫਾਂ ਨੂੰ ਸਵਾਰਿਆ, ਗਰਦੋ ਗੁਬਾਰ ਚਾੜੀ, ਸੀਨੇ ਤੇ ਹੱਥ ਮਾਰਿਆ, ਸੀਨੇ ਵਿੱਚ ਗਾਰ ਬਣੀ ਹੋਈ ਏ। ਆਖਿਆ ਹੋਏ ਬੇਟਾ ਅਲੀ ਅਕਬਰ, ਬੇਹੋਸ਼ੀ ਦਾ ਆਲਮ ਏ ਪੁੱਤਰਾ, ਅੱਖਾਂ ਖੋਲ, ਪਹਿਚਾਨ ਮੈਂ ਕੌਣ ਆ। ਦੇਰ ਤੋਂ ਬਾਅਦ ਅੱਖਾਂ ਖੁੱਲੀਆਂ, ਵੇਖਿਆ ਤੇ ਅੱਬੂ ਨੇ ਫਰਮਾਇਆ, ਬੇਟਾ ਪਹਿਚਾਨ ਨਾ ਵੇ। ਅਰਜ਼ ਕੀਤੀ, ਅੱਬੂ ਜੀ ਪਹਿਚਾਨ ਨਾ ਵਾ। ਫਰਮਾਇਆ, ਪੁੱਤਰਾ ਕੌਣ ਏ? ਸਰ ਦੇ ਇਸ਼ਾਰੇ ਨਾਲ ਆਹਿਸਤਾ ਆਵਾਜ਼ ਮੈਂ ਅਰਜ਼ ਕੀਤੀ, ਅੱਬੂ ਜੀ ਤੁਸੀਂ ਮੇਰੇ ਅੱਬੂ ਹੋ। ਫਰਮਾਇਆ, ਪੁੱਤਰਾ ਕੋਈ ਆਖਰੀ ਗੱਲ, ਕੋਈ ਆਖਰੀ ਆਰਜ਼ੂ? ਆਪਣੇ ਬਾਪ ਨਾਲ ਕੱਲ ਅਲੀ ਦਾ ਪੁੱਤਰ ਹਾਂ। ਅਰਜ਼ ਕੀਤੀ, ਜੀ ਅੱਬੂ ਜੀ ਆਰਜ਼ੂ ਤੇ ਹੈ ਵੇ, ਪੂਰੀ ਕਿਵੇਂ ਹੋਵੇਗੀ? ਫਰਮਾਇਆ, ਪੁੱਤਰਾ ਇਹ ਤੇ ਰਜ਼ਾ ਮੰਨ ਕੇ ਬੈਠਾ ਵਾਂ, ਮੂੰਹ ਕੱਢ ਮੈਂ ਪੂਰੀ ਕਰਾਂ। ਅਰਜ਼ ਕੀਤੀ, ਅੱਬੂ ਜੀ ਹੈ ਕੋਈ ਜਿਹੜਾ ਮੈਨੂੰ ਬਾਜੀ ਦੀ ਕੈਫੀਅਤ ਦੱਸ ਦੇਵੇ, ਮੇਰੀ ਸੁਗਰਾ ਦਾ ਕੀ ਹਾਲ ਏ? ਹੈ ਕੋਈ ਜਿਹੜਾ ਬਾਜੀ ਦੀ ਕੈਫੀਅਤ ਦੱਸੇ? ਮੇਰੇ ਇਮਾਮ ਨੇ ਫਰਮਾਇਆ, ਪੁੱਤਰਾ ਆ ਤੈਨੂੰ ਬਾਜੀ ਨਾਲ ਮੁਲਾਕਾਤ ਕਰਾ ਦਿੰਦਾ ਵਾ। ਮੇਰੇ ਇਮਾਮ ਨੇ ਦੋਵੇਂ ਉਂਗਲਾਂ ਉਠਾਈਆਂ,
ਫਰਮਾਇਆ ਲੈ ਓਏ ਮੇਰਾ ਅਲੀ ਅਕਬਰ, ਇਹਨਾਂ ਵਿੱਚੋਂ ਨਜ਼ਰ ਮਾਰ, ਉਂਗਲਾਂ ਉਠਾਈਆਂ, ਉਂਗਲਾਂ ਦੇ ਦਰਮਿਆਨ ਚੋਂ ਨਜ਼ਰ ਮਾਰ, ਨਜ਼ਰ ਮਾਰੀ, ਸਾਰੇ ਹਿਜਾਬ ਖਤਮ ਹੋ ਗਏ ਨੇ, ਵੇਖਿਆ ਮਦੀਨੇ ਸ਼ਰੀਫ ਵਿੱਚ ਆਪਣੇ ਘਰ ਦੀ ਦਰਵਾਜ਼ ਦਲੀਜ਼ ਵਿੱਚ ਬੈਠੀਆਂ ਹੋਈਆਂ ਨੇ, ਆਦੀਆਂ ਨੇ ਹੈ ਕੋਈ ਜਿਹੜਾ ਮੇਰੇ ਵੀਰਾਂ ਦਾ ਪਤਾ ਦੇਵੇ, ਵੇ ਕਿਸੇ ਆਉਣ ਜਾਣ ਵਾਲੇ ਨੂੰ ਆਖੋ ਮੇਰੇ ਪਰਦੇਸੀਆਂ ਵੀਰਾਂ ਦੀ ਖੈਰ ਹੋਵੇ, ਪਰਿੰਦੇ ਸ਼ਾਮ ਨੂੰ ਆ ਜਾਂਦੇ ਨੇ, ਮੇਰੇ ਵੀਰਾਂ ਨੂੰ ਕਈ ਮਹੀਨੇ ਹੋ ਗਏ ਨੇ, ਆਪਣਿਆਂ ਵੀਰਾਂ ਨੂੰ ਉਡੀਕਦੀ ਏ ਪਈ, ਆਂਦੀ ਏ ਆ ਜਾਵੇ ਅਕਬਰ, ਆ ਜਾਵੇ ਅਕਬਰ, ਤੈਨੂੰ ਪੈਣ ਪਈ ਵਾਜਾਂ ਮਾਰੇ, ਆ ਜਾ ਵੀਰਾ, ਰਾਤ ਨੂੰ ਹਵਾ ਦਰਵਾਜ਼ਾ ਹਿਲਾਉਂਦੀ ਏ, ਮੈਂ ਸਮਝਨੀ ਆ ਮੇਰਾ ਵੀਰ ਆ ਗਿਆ ਏ, ਵੇ ਸੋਹਣਿਆ ਆ ਜਾ, ਵੀਰਾਂ ਨੂੰ ਇੰਜ ਨਹੀਂ ਚਾਹੀਦਾ, ਵੇ ਭੈਣ ਕੋਲੋਂ ਪੁੱਛ ਕੇ ਵੇਖ ਜ਼ਰਾ ਵੀਰ ਕਿੰਨੇ ਕੁ ਪਿਆਰੇ ਹੁੰਦੇ ਨੇ, ਓਏ ਸ਼ਾਲ ਮਰਨ ਨਵੀਰ ਹਾਏ ਮੇਰੇ ਆਕਾ ਨੇ ਦਲਾਸਾ ਦਿੱਤਾ, ਪੁੱਤਰ ਦਾ ਰੂਹ ਪਰਵਾਜ਼ ਹੋ ਗਿਆ, ਰੂਹ ਪਰਵਾਜ਼ ਹੋ ਗਿਆ, ਇਨਾ ਲਿਲਾਹਿ ਵਾ ਇਨਾ ਇਲੈਹਿ ਰਾਜਿਊਨ, ਪੁੱਤਰ ਦਾ ਜਵਾਨ ਲਾਸ਼ਾ ਉਠਾ ਕੇ ਸੈਯਦ ਖੈਮਿਆਂ ਵੱਲ ਆਇਆ, ਜਿਸਲੇ ਖੈਮਿਆਂ ਵੱਲ ਆਇਆ ਤੇ ਖੈਮਿਆਂ ਚ ਕੋਹਰਾਮ ਮਚ ਗਿਆ, ਜਵਾਨ ਅਲੀ ਅਕਬਰ ਦਾ ਲਾਸ਼ਾ ਤਵਾਲਤ ਵਿੱਚ ਜਾਣ ਤੋਂ ਮਾਦਰਤ ਚਾਹਾਂਗਾ, ਨੰਨਾ ਜਿਸਲੇ ਜਵਾਨ ਲਾਸ਼ਾ ਖੈਮਿਆਂ ਚ ਰੱਖਿਆ, ਸੈਯਦਾ ਸਕੀਨਾ ਵੀਰ ਨਾਲ ਪਿਆਰ ਕਰਦੀਆਂ ਨੇ ਪਈਆਂ, ਅਲੀ ਅਕਬਰ ਜ਼ੁਲਫਾਂ ਨੂੰ ਚੁੰਮਦੇ ਨੇ ਪਏ, ਫੁੱਫੋ ਹੋਂਦਾਂ ਤੇ ਹੋ ਟਕਾ ਕੇ ਪਿਆਰ ਕਰਦੀਆਂ ਨੇ ਪਈਆਂ, ਮਾਂ ਕੁਰਬਾਨ ਜਾਂਦੀਆਂ ਨੇ ਪਈਆਂ, ਸੈਯਦਾ ਸਾਨੀਏ ਜ਼ਹਰਾ ਫਰਮਾਉਂਦੀਆਂ ਨੇ ਵੇ ਵਫਾਦਾਰ ਭਤੀਜਿਆ ਬੋਲ ਤੇ ਸਹੀ, ਵੇ ਮੇਰਿਆ ਬੱਚਿਆ ਉੱਠ ਅੱਗੇ ਇੱਕ ਆਵਾਜ਼ ਮਾਰਦੀ ਸਾਂ, ਵੇ ਸ਼ਹਿਜ਼ਾਦਿਆ ਤੂੰ 100 ਵਾਰੀ ਆਂਦਾ ਸਾਂ ਫੁੱਫੋ ਜੀ ਹਾਜ਼ਰ ਹਾਂ, ਹੁਣ ਕਿਉਂ ਨਹੀਂ ਬੋਲਦਾ, ਵੇ ਵਫਾਦਾਰ ਭਤੀਜਿਆ ਬੋਲ ਤੇ ਸਹੀ, ਵੇ ਵਫਾਦਾਰ ਭਤੀਜਿਆ ਬੋਲ ਤੇ ਸਹੀ, ਵੇ ਮੈਂ ਚੁੰਮ ਲਾਂ ਜ਼ੁਲਫ ਜ਼ੰਜੀਰ ਤੇਰੀ, ਮੈਨੂੰ ਆਪਣੇ ਪੁੱਤਰ ਨਹੀਂ ਯਾਦ ਰਹਿਣੇ, ਅਕਬਰ ਭੁੱਲਣੀ ਨਹੀਂ ਤਸਵੀਰ ਤੇਰੀ, ਮੁਖਤਸਰ ਕਰਨਾ ਇਮਾਮ ਨੇ ਦਲਾਸਾ ਦਿੱਤਾ, ਮੁਖਤਸਰ ਕਰਨਾ, ਫਿਰ ਜਿਸਲੇ ਇਮਾਮ ਨੇ ਖੁਦ ਤਿਆਰੀ ਫਰਮਾਈ ਹੈ, ਇਮਾਮਾ ਸ਼ਰੀਫ ਬੰਨਿਆ, ਜ਼ੁਲਫਕਾਰ ਹੈਦਰੀ ਪਕੜੀ, ਜ਼ੁਲਫਕਾਰ ਹੈਦਰੀ ਪਕੜੀ, ਤਿਆਰ ਹੋ ਕੇ ਤੁਰਨ ਲੱਗੇ ਨੇ, ਖੈਮੇ ਵਾਲਿਆਂ ਨੂੰ ਮਿਲਣ ਲੱਗੇ ਨੇ, ਇੱਕ ਖੈਮੇ ਦੇ ਵਿੱਚੋਂ ਆਵਾਜ਼ ਆਈਏ, ਆਕਾ ਜ਼ਰਾ ਤਸ਼ਰੀਫ ਲਿਆਓ, ਮੇਰੇ ਆਕਾ ਨੇ ਜਿਸਲੇ ਉਸ ਖੈਮੇ ਦਾ ਰੁਖ ਕੀਤਾ, ਇਹ ਕਿਹਦਾ ਖੈਮਾ ਹੈ, ਇਹ ਸਾਨੀਏ ਜ਼ਹਰਾ ਦੀ ਨੂੰਹ ਦਾ ਖੈਮਾ ਹੈ, ਇਹ ਸਾਨੀਏ ਜ਼ਹਰਾ ਦੀ ਭਾਬੀ ਦਾ ਖੈਮਾ ਹੈ, ਜੁਨਾਬੇ ਸ਼ਹਿਰਬਾਨੋ ਦਾ ਖੈਮਾ ਹੈ, ਆਪਣੇ ਤਾਜਦਾਰ ਨੂੰ ਆਵਾਜ਼ ਦਿੱਤੀ ਹੈ, ਆਪਣੇ ਸਰਤਾਜ ਨੂੰ ਆਵਾਜ਼ ਦਿੱਤੀ ਹੈ, ਅਰਜ਼ ਕੀਤੀ ਆਕਾ ਕੋਈ ਨਹੀਂ ਪਾਣੀ ਦਿੰਦਾ ਤੇ ਨਾ ਸਹੀ, ਜ਼ਰਾ ਮੇਰੇ ਨੰਨੇ ਜਿਹਾ 6 ਮਹੀਨੇ ਦੇ ਅਲੀ ਅਸਗਰ ਦੀ ਕੈਫੀਅਤ ਵੇਖ ਲਓ, ਆਕਾ ਮੇਰੇ ਪੁੱਤਰ ਨੂੰ ਇੱਕ ਘੁੱਟ ਪਾਣੀ ਮਿਲ ਜਾਏ, ਹਯਾਤੀ ਮਿਲ ਜਾਏਗਾ, ਫਰਮਾਇਆ ਕਿਸੇ ਔਲਾਦ ਵਾਲੇ ਨੂੰ ਤਰਸ ਆ ਜਾਏਗਾ, ਫਰਮਾਇਆ ਨੀ ਸਾ ਸ਼ਹਿਰਬਾਨੂ ਤਰਸ ਆਉਣਾ ਹੁੰਦਾ ਤੇ ਦੀਗਰ ਸ਼ਹਾਦਾ ਤੇ ਆ ਜਾਂਦਾ, ਅਰਜ਼ ਕੀਤੀ ਆਕਾ ਉਮਰੋ ਸਾਧ ਨਹੀਂ ਤੇ ਨਾ ਸਹੀ, ਸ਼ਿਮਰ ਨਹੀਂ ਤੇ ਨਾ ਸਹੀ,
ਖੋਲੀ ਨਹੀਂ ਤੇ ਨਾ ਸਹੀ ਕਿਸੇ ਔਲਾਦ ਵਾਲੇ ਨੂੰ ਮੇਰੇ 6 ਮਹੀਨੇ ਦੇ ਪੁੱਤਰ ਦੇ ਤਰਸ ਆ ਜਾਏਗਾ। ਮੇਰੇ ਇਮਾਮ ਨੇ ਫਰਮਾਇਆ ਲਿਆ ਸ਼ਹਿਰਬਾਨ ਨੂੰ ਤਰਸ ਤੇ ਨਹੀਂ ਆਏਗਾ, ਲਿਆ ਇਤਮਾਮੇ ਹੁਜਤ ਕਰ ਆਉਣਾ ਵਾ। ਮੇਰੇ ਸੈਯਦ ਨੇ 6 ਮਹੀਨੇ ਦੇ ਪੁੱਤਰ ਨੂੰ ਚੁੱਕਿਆ, ਅਰਜ਼ ਕਰਦੀਆਂ ਨੇ ਸੈਯਦਾ ਸ਼ਹਿਰਬਾਨ ਨੂੰ ਅਰਜ਼ ਕਰਦੀਆਂ, ਆਕਾ ਜ਼ਰਾ ਲਪੇਟ ਲਵੋ, ਆਕਾ ਜ਼ਰਾ ਲਪੇਟ ਲਵੋ, ਗਰਮ ਲੋਹ ਦੇ ਥਪੇੜੇ ਮੇਰੇ ਪੁੱਤਰ ਨੂੰ ਤੰਗ ਨਾ ਕਰਨ। ਜਿਸਲੇ ਗੱਲ ਹੁੰਦੀ ਹੈ ਪਈ ਆਕਾ ਹੁਸੈਨ ਫਰਮਾਉਂਦੇ ਨੇ ਫਿਕਰ ਨਾ ਕਰੋ, ਇਹ ਸ਼ਹਿਰਬਾਨ ਨੂੰ ਫਿਕਰ ਨਾ ਕਰੋ। ਸੈਯਦਾ ਨੇ ਜਿਸਲੇ ਅਰਜ਼ ਕੀਤਾ ਹੈ ਤਕਦੀਰ ਆਂਦੀ ਹੈ ਨੀ ਸ਼ਹਿਰਬਾਨ ਨੂੰ ਕਿਹਦੇ ਵਾਸਤੇ ਬਚਾਉਣੀ ਹੈ, ਤੇ ਰੇਤ ਦਿਆਂ ਟੀਲਿਆਂ ਤੇ ਰੁੱਲ ਜਾਏਗਾ। ਕਾਕਾ ਬਾਹਰ ਲੈ ਜਾਓ, ਓਏ ਚਲੋ। ਹਾਂਜੀ ਅਰਜ਼ ਕਰਨਾ ਪਿਆ, ਤਵੱਜੋ ਫਰਮਾਨਾ ਜ਼ਰਾ। ਇਮਾਮੇ ਆਲੀ ਮੁਕਾਮ, ਇਮਾਮੇ ਆਲੀ ਮੁਕਾਮ ਨੰਨਾ ਜਿਹਾ ਪੁੱਤਰ ਉਠਾ ਕੇ ਤੁਰੇ ਨੇ, ਜਿਸਲੇ ਉਧਰ ਕੂਫੀ ਆਉਂਦੇ ਨੇ ਪਏ, ਹੁਸੈਨ ਕੁਰਾਨ ਲੈ ਕੇ ਲਗਾ ਆਉਂਦਾ, ਕੁਰਾਨ ਲੈ ਕੇ ਆਉਂਦਾ, ਸੁਲਾ ਕਰੇ ਤੇ ਫਾਬਿਆ, ਵਰਨਾ ਇੰਜ ਕਰੋ ਕਿ ਕੁਰਾਨ ਵੀ ਤੀਰਾਂ ਨਾਲ ਉਡਾ ਦਿਓ। ਆਖਰੀ ਇਮਾਮ ਜਿਸਲੇ ਕਰੀਬ ਪਹੁੰਚੇ, ਸਨਾਟਾ ਛਾ ਗਿਆ, ਫਰਮਾਇਆ ਆਓ, ਫਰਮਾਇਆ ਦੁਨੀਆਂ ਦੇ ਕੁੱਤੇ, ਉਹ ਅਦਾਵਤ ਮੇਰੇ ਨਾਲ, ਦੁਸ਼ਮਣੀ ਮੇਰੇ ਨਾਲ, ਸਭ ਕੁਝ ਮੇਰੇ ਨਾਲ, ਮੇਰੇ ਪੁੱਤਰ ਨਾਲ ਤੇ ਨਹੀਂ, ਉਹ ਇਹਨੂੰ ਤੇ ਕੋਈ ਮੁਤਾਬਕਤ ਮੁਖਾਲਫਤ ਦਾ ਪਤਾ ਨਹੀਂ। ਜਵਾਬ ਆਉਂਦਾ ਹੁਸੈਨ ਬੈਤ ਕਰ, ਵਰਨਾ ਆਈ ਆ ਤੀਰ। ਇੰਨੀ ਗੱਲ ਵੀ ਆਪਨੇ ਫਰਮਾਇਆ ਬੈਤ ਤੇ ਨਹੀਂ ਹੋ ਸਕਦੀ, ਉਰਮਲਾ ਤੇਰੇ ਹੱਥ ਟੁੱਟ ਜਾਵਣ, ਤੀਰ ਦਾ ਨਿਸ਼ਾਨਾ ਮਾਰਿਆ। 6 ਮਹੀਨੇ ਦੇ ਅਲੀ ਅਸਗਰ ਦੇ ਹਲਕ ਵਿੱਚ ਤੀਰ ਵੱਜਦਾ ਪਿਆ, ਬਾਪ ਦੀ ਗੋਦ ਵਿੱਚ ਜਦੋਂ ਪੁੱਤਰ ਤੜਪਿਆ, ਬਾਪ ਹੀ ਨੀ ਬੇਟਾ ਹੀ ਨੀ ਤੜਪਿਆ, ਪੁੱਤਰ ਨੀ ਤੜਪਿਆ, ਪੁੱਤਰ ਹੀ ਨੀ ਤੜਪਿਆ, ਬਾਪ ਦਾ ਦਿਲ ਰਸ ਗਿਆ, ਹੂਰਾਂ ਦੀਆਂ ਚੀਖਾਂ ਨਿਕਲ ਗਈਆਂ, ਫਰਿਸ਼ਤਿਆਂ ਦੀਆਂ ਆਹੀ ਨਿਕਲ ਗਈਆਂ, ਜ਼ਮੀਨ ਹਰਕਤ ਵਿੱਚ ਆ ਗਈ ਏ, ਆਸਮਾਨ ਲਰਸ ਗਿਆ ਵੇ। ਔਰ ਦੋਸਤਾਂ ਨੰਨਾ ਜਿਹਾ ਸ਼ਹਿਜ਼ਾਦਾ ਬਾਪ ਦੀ ਗੋਦ ਵਿੱਚ ਤੜਪਦਾ ਪਿਆ, ਆਪਨੇ ਵੇਖਿਆ ਤੀਰ ਕਾਰੀ ਲੱਗ ਗਿਆ, ਫਰਮਾਇਆ ਜਾਓ ਏ ਜ਼ਾਲਮਾ ਹੁਰਮਲਾ ਬੇਈਮਾਨਾ, ਜਾਓ ਏ ਜ਼ਾਲਮਾ ਹੁਰਮਲਾ ਬੇਈਮਾਨਾ, ਕਿਆ ਮਾਰਿਆ ਤੀਰ ਸਗੀਰ ਤਾਈ, ਰੋਂਦੇ ਖੈਮਿਆਂ ਵੱਲ ਹੁਸੈਨ ਮੁੜ ਪਏ, ਨਾਲੇ ਹਲਕਤੀ ਖਿੱਚਦੇ ਤੀਰ ਤਾਈ। ਅਸੀਜ਼ਾਂ ਨੇ ਗ੍ਰਾਮੀ ਜਿਸਲੇ ਤਵਾਲਤ ਵਿੱਚ ਗੁਰੇਜ਼ ਕਰਨਾ, ਸਿਰਫ ਇਮਾਮੇ ਹੁਸੈਨ ਦੀ ਸ਼ਹਾਦਤ ਪੇਸ਼ ਕਰਕੇ ਇਜਾਜ਼ਤ ਚਾਹਾਂਗਾ, ਕਿਉਂਕਿ ਇਜਾਜ਼ਤ ਨਾ ਹੌਸਲਾ ਰੱਖਣਾ ਵਾਂ ਕਿ ਗਹਿਰਾਈ ਵਿੱਚ ਜਾਵਾਂ। ਇਮਾਮੇ ਆਲੀ ਮੁਕਾਮ ਨੇ ਨੰਨਾ ਜਿਹਾ ਲਾਸ਼ਾ ਕਬਰ ਨੰਨੀ ਜੀ ਖੋਦ ਕੇ ਆਪ ਹਜ਼ਰਤ ਅਲੀ ਅਸਗਰ ਨੂੰ ਆਪ ਦਫਨਾ ਦਿੱਤਾ। ਲੈ ਕੁਝ ਨਹੀਂ ਮਾਲਕਾ ਰੱਖਿਆ ਮੈਂ, ਦਾਮਨ ਝਾੜ ਹੁਸੈਨ ਵਖਾ ਦਿੱਤਾ। ਨੰਨਾ ਜਿਹਾ ਲਾਸ਼ਾ ਦਫਨਾ ਲਿਆ ਹੈ, ਔਰ ਕੀ ਹੁੰਦਾ, ਤਿਆਰੀ ਕੀਤੀ ਹੈ। ਜਿਸਲੇ ਇਮਾਮਾ ਸ਼ਰੀਫ ਬੰਨਿਆ, ਜ਼ੁਲਫਕਾਰੇ ਹੈਦਰੀ ਪਕੜੀ, ਔਰ ਸਭ ਤੋਂ ਪਹਿਲੇ ਸ਼ਹਿਰਬਾਨੋ ਦੇ ਖੈਮੇ ਵਿੱਚ ਗਏ ਨੇ, ਫਰਮਾਇਆ ਸ਼ਹਿਰਬਾਨੋ ਗਰਦਨ ਉਠਾਈ, ਤਾਜ਼ੀਮਨ ਖੜੀਆਂ ਹੋ ਗਈਆਂ, ਫਰਮਾਇਆ ਸ਼ਹਿਰਬਾਨੋ ਆਖਰੀ ਜ਼ਿਆਰਤ ਕਰ ਲਏ, ਹੁਸੈਨ ਦੀ ਆਖਰੀ ਜ਼ਿਆਰਤ ਕਰ ਲਏ, ਨੀ ਫਿਰ ਤੈਨੂੰ ਹੁਸੈਨ ਨਜ਼ਰ ਨਹੀਂ ਆਏਗਾ। ਸ਼ਹਿਰਬਾਨੋ ਕਦਮਾਂ ਤੇ ਗਿਰ ਗਈਆਂ, ਆਕਾ ਉਸ ਦੁਲਹਨ ਦੀ ਕੀ ਜ਼ਿੰਦਗੀ, ਜਿਹਦਾ ਸੁਹਾਗ ਲੁੱਟਿਆ ਜਾਏ ਉਹਦੀ ਕੀ ਜ਼ਿੰਦਗੀ ਹੈ ਆਕਾ, ਫਿਰ ਦੁਲਹਾ ਵੀ ਤੇਰੇ ਜੈਸਾ ਹੋਵੇ ਜਿਹੜਾ ਮੋਹਰੇ ਨਬੂਵਤ ਤੇ ਸਵਾਰੀ ਕਰਨ ਵਾਲਾ ਏ। ਮੇਰੇ ਆਕਾ ਨੇ ਫਰਮਾਇਆ ਸ਼ਹਿਰਬਾਨ ਨੂੰ ਗੁਫ਼ਤਗੂ ਦਾ ਟਾਈਮ ਨਹੀਂ, ਕੂਫੀ ਪੁਸ਼ਤਲੀ ਦਾ ਤਾਨਾ ਨਾ ਦੇ ਦੇਣ, ਮੈਂ ਜਾ ਰਿਹਾ ਵਾਂ। ਅਰਜ਼ ਕੀਤੀ ਦਸਤਬਸਤਾ ਸ਼ਹਿਰਬਾਨੋ ਨੇ, ਆਕਾ ਮੀਆਂ ਬੀਵੀ ਦੀ ਜ਼ਿੰਦਗੀ ਇੰਤਹਾਈ ਬੇਤਕੱਲਫਾਨਾ ਆਉਂਦੀ ਏ, ਖਿਦਮਤ ਵਿੱਚ ਕਮੀ ਰਹਿ ਗਈ ਹੋਵੇ, ਕੋਈ ਕਮੀ ਰਹਿ ਗਈ ਹੋਵੇ, ਵਕਤ ਨਾਲ ਖਾਣਾ ਨਾ ਪੇਸ਼ ਕਰ ਸਕੀ ਹੋਵਾਂ, ਮੈਂ ਪਾਣੀ ਨਾ ਪੇਸ਼ ਕਰ ਸਕੀ ਹੋਵਾਂ, ਕੋਈ ਮਾਫ਼ੀ ਜੇ ਜੀ ਗਲਤੀ ਹੋ ਜਾਏ ਤੇ ਮਾਫ਼ੀ ਦੇ ਦਿਆ ਜੇ, ਕੋਈ ਬੋਲਿਆ ਚੱਲਿਆ ਮਾਫ਼ ਕਰਿਓ।
آقا کوئی بولیا چالیا معاف کریو. امام نے فرمایا شہر بانو تینو ایک واری معافی نہیں لکھ وار معافی بار بار معافی. امام دلاسا دے کے پھر جناب سانیے زہرا دے خیمے چ گئے نے. سیدہ سانیے زہرا سیدہ زینب بیٹھیاں ہوئیاں نے, ویر نو ویکھیا تازیمن کھڑیاں ہو گئیاں. فرمایا آؤ شہزادیا, عرض کی جس لیے عرض کیتی آؤ پائی جان. امام نے فرمایا شہربا اے شہزادی آخری پیار کر لے اپنے ویر نل, پھر تینو حسین نظر نہیں آئے گا. نہیں اپنے ویر نل پیار کر لے. امام نے فرمایا شہ سیدہ زینب دیاں ہی نکل گئیاں. فرمایا ویرا ویر عباس موجود نہ رہے, حسن موجود نہ رہے, ابو بکر عمر عثمان موجود نہ رہے, میرے سارے ویر چلے گئے نے. شہزادیا تمہیں جانا ہے بہن دی کی زندگی جدا ویر کوئی نہ ہوئے. وے شہزادیا جا رہے ہیں. فرمایا سیدہ ایک پاسے نانے دا دین ایک پاسے ویر. عرض کیتی شہزادیا علی دی تیاں روک دیتے نہیں مگر بہنا نو ویرا نال پیار ہوندا ہے. شہزادیا جے جانا ہی تے انج کر پھر دعا کر جاوے تیرا امتحان ختم ہون والا ہی وے میرا شروع ہون والا ہے. ہن تک ویران دا ساتھ رہا ہے, تھوڑی دیر تو بعد ویر کوئی نہ ہوئے گا. وے میں تنہا ماں اگرچہ علی دی تیاں پھر بھی ایک عورتاں. وے مدینے دیاں گلیاں تک جاواں گی, وے دمشق دے بازار رون گئے, وے کوفے دے بازار رون گئے, ابن زیاد دا دربار ہوئے گا, وے وچ تیری بہن کھلوتی ہوئے گی. وے میں عورتاں میرے پائے سبات نو لغزش نہ آ جائے. وے دعا کر جا علی دیا پترا ذرا میرے وا علی دیا پترا ذرا دعا کر جا. امام نے فرمایا ہاتھ چکے نے علی دی تی امینہ دیے پئی, علی دی تھی امینہ دیے پئی. فرمایا لو شہزادی دعا ہو گئی. فرمایا نہیں ویرا حالی ایک رسم باقی رہ گئی ہے, حالی ٹھہر جا ایک رسم باقی رہ گئی ہے. شہزادی یہ کیڑی وے ویر جان لگے پہنا دے سر دے پیار پھیر دے نے. وے ویر جان لگے وے پہنا دے سر دے پیار پھیر دے نے. وے آخری پیار دے جا علی دیا لال, وے آخری پیار دے جا پیر نو. جس لے ہاتھ رکھیا وے سیدہ نے ہاتھ کوٹ لے. فرمایا وے جی چاہتا ہے تینو جان نہ دیواں. چاہدہ تین جان نہ دیواں. ایک واقعہ یاد آ گیا, میں ایک دوست نال ودا کہن واسطے ایئرپورٹ تے چلا گیا. جہاز تیار ہے, میں اپنے دوست نو مل کے الوداع کہہ رہا وا. قریب ہی ایک ویکھیا تے بندے دوڑ کے ادھر گئے اور ہجوم ہے. میں بھی گیا تے ویکھیا ایک
20 25 ਸਾਲ ਦੀ ਲੜਕੀ ਜ਼ਮੀਨ ਤੇ ਗਿਰੀ ਹੈ ਔਰ ਲੋਕ ਉਹਦੇ ਮੂੰਹ 'ਚ ਪਾਣੀ ਪੈ ਪਾਉਂਦੇ ਨੇ, ਉਹਦੇ ਅਜ਼ੀਜ਼ੋ ਅਕਾਰਬ ਉਹਨੂੰ ਦਲਾਸਾ ਦੇ ਰਹੇ ਨੇ। ਪੁੱਛਿਆ ਕੀ ਗੱਲ ਏ, ਜਵਾਬ ਆਇਆ ਇਸ ਭੈਣ ਦਾ ਇਹ ਕੱਲਾ ਹੀ ਵੀਰ ਏ, ਦੂਸਰੇ ਮੁਲਕ ਜਾ ਰਿਹਾ ਵੇ, ਭੈਣ ਸਦਮਾ ਬਰਦਾਸ਼ਤ ਨਹੀਂ ਕਰ ਸਕੀ, ਮੇਰੀਆਂ ਅੱਖਾਂ ਚੋਂ ਨਾਰਾਂ ਜਾਰੀ ਹੋ ਗਈਆਂ। ਮੈਂ ਕਿਹਾ ਇਸ ਭੈਣ ਨੂੰ ਤੇ ਪਤਾ ਹੈ ਵੀਰ ਪਿੱਛੇ ਆ ਜਾਏਗਾ, ਅਲੀ ਦੀ ਧੀ ਤੇਰੇ ਹੌਸਲੇ ਤੋਂ ਕੁਰਬਾਨ, ਜਿਹਨੂੰ ਪਤਾ ਹੈ ਮੇਰਾ ਵੀਰ ਪਿਛਾ ਨਹੀਂ ਆਉਣਾ। ਜਿਹਨੂੰ ਪਤਾ ਹੈ ਮੇਰਾ ਵੀਰ ਪਿੱਛੇ ਨਹੀਂ ਆਏਗਾ। ਮੇਰੇ ਇਮਾਮ ਨੇ ਫਰਮਾਇਆ ਲੋ ਸ਼ਾਹਜ਼ਾਦੀ, ਹੁਣ ਇਜਾਜ਼ਤ ਚਾਹੁੰਦਾ ਵਾਂ, ਤੂੰ ਵੀ ਦੁਆ ਕਰਦੇ ਅਲੀ ਦੀ ਧੀ ਏ। ਮੇਰੇ ਆਕਾ ਹੁਸੈਨ ਨੇ ਫਰਮਾਇਆ ਲੋ ਸੈਯਦਾ ਅਲਵਿਦਾ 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 ਐ ਮੁਸਾਫਿਰ ਅਲਵਿਦਾ, ਲਓ ਖੈਮਿਆਂ ਵਾਲਿਓ ਮੁਸਾਫਰੋ ਮੈਂ ਤੁਹਾਡੇ ਕੋਲੋਂ ਜਾ ਰਿਹਾ ਵਾਂ। ਮੇਰੇ ਇਮਾਮ ਪਿਛਾ ਹਟੇ ਨੇ, ਆਪਣੇ ਪੁੱਤਰ ਜਨਾਬੇ ਜ਼ੈਨੁਲ ਆਬਦੀਨ ਨੂੰ ਛਾਤੀ ਨਾਲ ਲਾਇਓ, ਫਰਮਾਇਆ ਪੁੱਤਰਾ ਤੈਨੂੰ ਆਪਣਾ ਮਸਨਦ ਨਸ਼ੀਨ ਬਣਾਉਣਾ ਪਿਓ, ਅੱਬੂ ਜੀ ਕੋਈ ਵਸੀਅਤ ਫਰਮਾ ਜਾਓ। ਫਰਮਾਇਆ ਪੁੱਤਰਾ ਵਸੀਅਤਾਂ ਦੋ ਹੀ ਨੀ, ਇੱਕ ਤੇ ਨਾਨੇ ਦੇ ਦੀਨ ਦਾ ਖਿਆਲ ਰੱਖੀ, ਦੂਜਾ ਤੇਰੇ ਨਾਲ ਤੇ ਤੇਰੀ ਅੰਮੀ ਹੋਵੇਗੀ, ਤੇਰੀ ਫੁੱਫੋ ਹੋਵੇਗੀ, ਵੇ ਸ਼ਾਹਜ਼ਾਦੀਆਂ ਹੋਣਗੀਆਂ। ਮੇਰਿਆ ਸ਼ਾਹਜ਼ਾਦਿਆ ਇਹਨਾਂ ਦੇ ਪਰਦੇ ਦਾ ਖਿਆਲ ਰੱਖੀ, ਅਲੀ ਦੀਆਂ ਧੀਆਂ ਨੀ ਇਹਨਾਂ ਦੇ ਪਰਦੇ ਦਾ ਖਿਆਲ ਕਰੀ। ਫਿਰ ਇਮਾਮ ਦਲਾਸਾ ਦੇ ਕੇ ਤੁਰੇ ਨੇ, ਜਦੋਂ ਬਾਪ ਘਰ ਤੋਂ ਤੁਰਦੇ ਨੇ, ਛੋਟੇ ਛੋਟੇ ਬੱਚੇ ਪੱਲੇ ਪਕੜ ਕੇ ਨਾਲ ਨਾਲ ਤੁਰਦੇ ਨੇ। ਜਦੋਂ ਮੇਰਾ ਇਮਾਮ ਤੁਰਿਆ ਵੇ, ਇੱਕ ਛੋਟੀ ਜੀ ਬੱਚੀ ਨੇ ਪੱਲਾ ਪਕੜਿਆ ਏ, ਅੱਬੂ ਜੀ ਮੈਂ ਨਾਲ ਜਾਵਾਂਗੀ, ਅੱਬੂ ਜੀ ਮੈਨੂੰ ਵੀ ਮਿਲੋ। ਫਰਮਾਇਆ ਨੀ ਸਕੀਨਾ ਕਿਉਂ ਇੰਜ ਕਰਨੀ ਏ, ਅਰਜ਼ ਕੀਤੀ ਅੱਬੂ ਸਾਰਿਆਂ ਨੂੰ ਮਿਲਿਓ, ਹਾਲੀ ਮੈਨੂੰ ਤੇ ਨਹੀਂ ਨਾ ਮਿਲੇ। ਮੇਰੇ ਇਮਾਮ ਨੇ ਫਰਮਾਇਆ ਪੁੱਤਰਾ ਤਲਵਾਰ ਜ਼ਮੀਨ ਤੇ ਰੱਖੀ, ਫਰਮਾਇਆ ਯਾ ਆਪਣੇ ਅੱਬੂ ਨਾਲ ਪਿਆਰ ਕਰ ਲੈ, ਨੀ ਮੇਰਾ ਸੈਯਦ ਬਹਿ ਗਿਆ ਏ। ਸੈਯਦਾ ਨੰਨੀ ਜਿਹੀ ਸਕੀਨਾ, ਛੋਟੀ ਜਿਹੀ ਉਮਰ ਸ਼ਰੀਫ, ਆਪਣੇ ਬਾਜ਼ੂਆਂ ਦਾ ਘੇਰਾ ਪਾ ਕੇ ਬਾਪ ਦੀ ਗਰਦਨ ਦੇ ਦੁਆਲੇ ਘੇਰਾ ਡਾਲ ਲਿਆ, ਨੰਨਾ ਜਿਹਾ ਰੁਖੇ ਅਨਵਰ ਬਾਪ ਦੇ ਕੰਧੇ ਤੇ ਤਰਿਆ, ਚੀਖਾਂ ਨਿਕਲ ਗਈਆਂ। ਫਰਮਾਇਆ ਬਿਟੀਆ ਅਲੀ ਦੀ ਪੋਤਰੀ ਏ, ਅਰਜ਼ ਕੀਤੀ ਅੱਬੂ ਜੀ ਉਹ ਧੀ ਕਿਵੇਂ ਚੁੱਪ ਕਰੇ ਜਿਹਦਾ ਬਾਪ ਜੁਦਾ ਹੋ ਚੱਲਿਆ ਵੇ। ਹਾਏ
ਅਰਜ਼ ਕੀਤੀ, ਅੱਬੂ ਜੀ ਉਹ ਭੈਣ ਬੇਟੀ ਕਿਵੇਂ ਚੁੱਪ ਕਰੇ, ਉਹ ਭੈਣ ਕਿਵੇਂ ਚੁੱਪ ਕਰੇ ਜਿਹਦੇ ਸਾਹਮਣੇ ਸਾਰਾ ਖਾਨਦਾਨ ਜ਼ਿਬਾ ਹੋ ਜਾਵੇ। ਫਰਮਾਇਆ ਅੱਬੂ ਜੀ, ਅਰਜ਼ ਕੀਤੀ ਅੱਬੂ ਜੀ, ਫਰਮਾਇਆ ਦੱਸੋ ਮੇਰੀ ਸਕੀਨਾ। ਅਰਜ਼ ਕੀਤੀ ਅੱਬੂ ਜੀ ਇੱਕ ਮਸਲਾ ਤੇ ਦੱਸੋ, ਅਰਜ਼ ਕੀਤੀ ਅੱਬੂ ਜੀ ਇੱਕ ਮਸਲਾ ਦੱਸ ਦੇ ਜਾਵੋ। ਫਰਮਾਇਆ ਨੀ ਮੇਰੀ ਬੇਟੀ, ਪੁੱਛ ਮੇਰੀ ਇਹ ਧੀਏ ਕਿਹੜਾ ਮਸਲਾ ਈ। ਅਰਜ਼ ਕੀਤੀ ਅੱਬੂ ਜੀ ਮੈਨੂੰ ਦੱਸੋ ਲੋਕੀ ਯਤੀਮ ਕਿਨੂੰ ਆਂਦੇ ਨੇ। ਅੱਬੂ ਜੀ ਮੈਨੂੰ ਦੱਸੋ ਲੋਕੀ ਯਤੀਮ ਕਿਨੂੰ ਆਂਦੇ ਨੇ। ਮੇਰੇ ਇਮਾਮ ਨੇ ਫਰਮਾਇਆ ਨੀ ਪੁੱਤਰਾ ਠਹਿਰ ਜਾ, ਥੋੜੀ ਦੇਰ ਤੋਂ ਬਾਅਦ ਲੋਕ ਤੈਨੂੰ ਯਤੀਮ ਆਖਣਗੇ, ਤੂੰ ਯਤੀਮ ਹੋ ਜਾਏਗੀ। ਆਕਾ ਹੁਸੈਨ ਤੇਰੀ ਅਜ਼ਮਤ ਤੋਂ ਕੁਰਬਾਨ ਜਾਵਾਂ, ਐ ਸਾਦਾਤ ਤੁਹਾਡੇ ਹੌਸਲੇ ਤੋਂ ਕੁਰਬਾਨ ਜਾਵਾਂ। ਇਮਾਮ ਨੇ ਫਰਮਾਇਆ ਫਿਜ਼ਾ, ਅਰਜ਼ ਕੀਤੀ ਆਕਾ ਹੁਕਮ। ਫਰਮਾਇਆ ਮੇਰੀ ਬੇਟੀ ਨੂੰ ਉਠਾ ਲਓ। ਫਰਮਾਇਆ ਮੇਰੀ ਬੇਟੀ ਨੂੰ ਉਠਾ ਲਓ, ਖੈਮਿਆਂ ਚ ਲੈ ਜਾਓ, ਪਿਆਰ ਕਰੋ। ਫਿਜ਼ਾ ਨੇ ਸੈਯਦਾ ਨੂੰ ਉਠਾਇਆ। ਸੈਯਦਾ ਫਰਮਾਉਂਦੀਆਂ ਨੇ ਫਿਜ਼ਾ ਨੀ ਜ਼ਰਾ ਠਹਿਰ ਜਾ, ਆਖਰੀ ਲਮਹਾਤ ਨੇ ਜ਼ਰਾ ਬਾਪ ਦੀ ਜ਼ਿਆਰਤ ਕਰ ਲੈਣ ਦੇ। ਸੈਯਦ ਸਵਾਰੀ ਤੇ ਸਵਾਰ ਹੋਣ ਲੱਗਾ ਹੈ। ਹਮਸ਼ੀਰ ਨੇ ਆ ਕੇ ਸਵਾਰ ਕੀਤਾ, ਨਾਲ ਹੀ ਫਰਮਾਇਆ ਖੇਤੀ ਅਲੀ ਕੀ ਕੱਟ ਗਈ। ਹਾਏ ਖੇਤੀ ਅਲੀ ਕੀ ਕੱਟ ਗਈ, ਉਹ ਲੋਕੋ ਖੇਤੀ ਅਲੀ ਕੀ ਕੱਟ ਗਈ। ਓਏ ਖੇਤੀ, ਓਏ ਖੇਤੀ ਅਲੀ ਕੀ ਕੱਟ ਗਈ। ਓਏ ਭੈਣਾਂ ਨਾਲ ਪਿਆਰ ਕਰਨ ਵਾਲਿਓ ਨੌਜਵਾਨ ਵੀਰੋ, ਨੀ ਵੀਰਾਂ ਨਾਲ ਪਿਆਰ ਕਰਨ ਵਾਲਿਓ ਭੈਣੋ, ਓਏ ਆਪਣੇ ਖਾਨਦਾਨ ਨਾਲ ਪਿਆਰ ਕਰਨ ਵਾਲਿਓ, ਔਰਤੋ ਤੇ ਮਰਦੋ ਜ਼ਰਾ ਯਾਦ ਤਪਦੀ ਰੇਤ। ਆ ਵੇਲਾ ਕਰਬਲਾ ਸ਼ਰੀਫ ਦਾ ਜਦੋਂ ਅਲੀ ਦੀ ਧੀ ਕੋਲੋਂ ਵੀਰ ਜੁਦਾ ਹੁੰਦਾ ਏ, ਸਜਦਾ ਆਉਂਦੀ ਏ ਵੇ ਖੇਤੀ ਅਲੀ ਕੀ ਕੱਟ ਗਈ, ਲੋਕੋ ਖੇਤੀ ਅਲੀ ਕੀ। ਕਿੱਥੇ ਸੌ ਗਈਆਂ ਤੇਰੀਆਂ ਬਿਜਲੀਆਂ,
ਕਹਿਰ ਕਹਾਰ ਦੀਆਂ ਜਦੋਂ ਮੇਰੇ ਹੁਸੈਨ ਦੀ ਭੈਣ ਵੀਰ ਨੂੰ ਅਲਵਿਦਾ ਕਹਿੰਦੀ ਹੈ ਬਈ ਏ ਅਲੀ ਦੀ ਧੀ ਤੇਰੇ ਕਦਮਾਂ ਤੋਂ ਨਿਸਾਰ ਹੋ ਜਾਵਾਂ ਪੈਣਾ ਪੈਦਾ ਹੋਣ ਗਈਆਂ ਪਰ ਇੰਜ ਵੀਰ ਨੂੰ ਵਿਦਿਆ ਕੋਈ ਨਾ ਕਰੇਗੀ ਖੇਤੀ ਅਲੀ ਕੀ ਕੱਟ ਗਈ ਓਏ ਖੇਤੀ ਅਲੀ ਕੀ ਓਏ ਉਹ ਲੋਕੋ ਖੇਤੀ ਅਲੀ ਕੀ ਕੱਟ ਗਈ ਓਏ ਮੇਰੇ ਇਮਾਮ ਦਾ ਜ਼ਿਕਰ ਸੁਣਨ ਵਾਲਿਓ ਕਰ ਜਾਓਗੇ ਪੈਣਾ ਪਾਣੀ ਪੁੱਛਣ ਗਈਆਂ ਓਏ ਮਾਂ ਇੰਤਜ਼ਾਰ ਕਰੇਗੀ ਧੀਆਂ ਪਿਆਰ ਕਰਨ ਗਈਆਂ ਆਇਆ ਵੇਲਾ ਜਦੋਂ ਮੇਰੇ ਹੁਸੈਨ ਸੀ ਜਦੋਂ ਵੀਰ ਜ਼ੈਨਬ ਕੋਲੋ ਜੁਦਾ ਹੋਣ ਲੱਗਾ ਏ ਹੂਰਾਂ ਵੀ ਰੋ ਰਹੀਆਂ ਸਨ ਫਰਿਸ਼ਤੇ ਵੀ ਰੋ ਰਹੇ ਸਨ ਨਬੀ ਵੇਖ ਕੇ ਆਸੂ ਵਾਰਿਆ ਸੀ ਓਏ ਖੇਤੀ ਅਲੀ ਕੀ ਕੱਟ ਗਈ ਓ ਲੋਕੋ ਖੇਤੀ ਅਲੀ ਕੀ ਉਹਨਾਂ ਦਿਲਾਂ ਦੀ ਤਵੱਜੋ ਦਿਲਾਨਾ ਵਾ ਜਿਨ੍ਹਾਂ ਦੇ ਦਿਲ ਵਿੱਚ ਮੇਰੇ ਨਬੀ ਦੀ ਆਲ ਦੀ ਮੁਹੱਬਤ ਏ ਉਹ ਇਮਾਨ ਰੱਖਣ ਵਾਲਿਓ ਖੇਤੀ ਅਲੀ ਕੀ ਕੱਟ ਗਈ ਔਰ ਬਸਤੀ ਉਜੜ ਗਈ ਖੇਤੀ ਅਲੀ ਕੀ ਕੱਟ ਗਈ ਓਏ ਬਸਤੀ ਉਜੜ ਗਈ ਪਰਦੇਸ ਮੇ ਹੁਸੈਨ ਸੇ ਜ਼ੈਨਬ ਪਿਛੜ ਗਈ ਖੇਤੀ ਅਲੀ ਕੀ ਕੱਟ ਗਈ ਓਏ ਬਸਤੀ ਉਜੜ ਗਈ ਪਰਦੇਸ ਮੇ ਹੁਸੈਨ ਸੇ ਜ਼ੈਨਬ ਬਿਛੜ ਗਈ ਮੇਰਾ ਸੈਯਦ ਸਵਾਰੀ ਤੇ ਸਵਾਰ ਹੋਇਆ ਕਿੱਥੋਂ ਦਿਲ ਲਿਆਵਾਂ ਸੈਯਦ ਸਵਾਰੀ ਤੇ ਸਵਾਰ ਹੋਇਆ ਮੁਖਤਸਰ ਕਰਨਾ ਤੁਰ ਸਵਾਰੀਏ ਟੁਰ ਕਦੋਂ ਟੁਰਦੀ ਏ ਸਵਾਰੀ ਆਸਮਾਨ ਵੱਲ ਮੂੰਹ ਕਰਕੇ ਆਉਂਦੀ ਏ ਰੱਬਾ ਜੇ ਮੈਨੂੰ ਜ਼ਬਾਨ ਦੇਵੇਂ ਤੇਰੇ ਨਬੀ ਦੇ ਨਵਾਸੇ ਨਾਲ ਗੱਲ ਕਰ ਲਵਾਂ ਜ਼ਬਾਨ ਮਿਲੀ ਸਵਾਰੀ ਅਰਜ਼ ਕਰਦੀ ਏ ਆਕਾ ਮੈਂ ਕੌਣ ਆ ਜਿਹੜਾ ਤੇਰੇ ਹੁਕਮ ਦੀ ਤਾਮੀਲ ਨਾ ਕਰਾਂ ਪਰ ਮੈਂ ਕਿਵੇਂ ਟੁਰਾਂ ਜ਼ਰਾ ਖੈਮੇ ਦੀ ਓਟ ਵਿੱਚ ਨਜ਼ਰ ਮਾਰ ਆਹ
ਦੀ ਓਠ ਵਿੱਚ ਅਰਜ਼ ਕਰਦੀ ਏ, ਸਵਾਰੀ ਆਕਾ ਮੈਂ ਕਿਵੇਂ ਟੁਰਾਂ, ਜ਼ਰਾ ਖੈਮੇ ਦੀ ਓਠ ਵਿੱਚ ਨਜ਼ਰ ਮਾਰ, ਵੇਖਿਆ ਤੇ ਨੰਨੀ ਜਿਹੀ ਸਕੀਨਾ, ਇਸ਼ਾਰੇ ਕਰਦੀਆਂ ਨੇ ਪਈਆਂ, ਨੀ ਸਵਾਰੀਏ ਨਾ ਟੁਰੀ, ਨੀ ਸਵਾਰੀਏ ਨਾ ਟੁਰੀ, ਤੂੰ ਟੁਰ ਪਈ ਮੈਂ ਯਤੀਮ ਹੋ ਜਾਊਂਗੀ। ਹਾਏ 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 ਹਾਏ, ਸਵਾਰੀਏ ਨਾ ਟੁਰੀ, ਨੀ ਮੈਂ ਯਤੀਮ ਹੋ ਜਾਊਂਗੀ। ਹੁਸੈਨ ਇਮਾਮ ਨੇ ਉੱਤਰ ਕੇ ਫਿਰ ਧੀ ਨੂੰ ਤਸੱਲਾ ਦਿੱਤੀ ਔਰ ਫਿਜ਼ਾ ਨੂੰ ਇਸ਼ਾਰਾ ਕੀਤਾ ਔਰ ਉਠਾ ਲਓ ਬੇਟੇ, ਸਾਬਰਾਂ ਦੀ ਔਲਾਦ ਹੋ। ਧੀ ਬਾਪ ਦੇ ਰੁਖਸਾਰੇ ਚੁੰਮ ਕੇ ਫਿਰ ਟੁਰ ਪੈਂਦੀ ਏ। ਇਮਾਮ ਸਵਾਰ ਹੋਏ ਨੇ, ਮੁਖਤਸਰ ਕਰਨਾ, ਜਾ ਕੇ ਕੀ ਕੱਲਾ ਸ਼ੇਰ ਅਲੀ ਦਾ ਤੇ ਦੁਸ਼ਮਣ ਖੱਬੇ ਸੱਜੇ, ਇੱਕ ਹੀ ਕੱਲਾ ਸ਼ੇਰ ਅਲੀ ਦਾ ਅਤੇ ਦੁਸ਼ਮਣ ਖੱਬੇ ਸੱਜੇ, ਹਰ ਪਾਸੇ ਤੀਰਾਂ ਦੇ ਮੀਂਹ ਲੱਥੇ ਪਏ ਨੇ, ਇੱਕ ਧੂੜ ਤੁੰਮੀ ਏ। ਆਖਰ ਇਮਾਮ ਦੇ ਜਿਸਮ ਤੇ ਤੀਰਾਂ ਦੇ ਮੀਂਹ ਲੈ ਪਏ ਨੇ, ਨੇਜ਼ਿਆਂ ਦੀਆਂ ਅੰਨੀਆਂ ਸਿੱਧੀਆਂ ਹੋ ਗਈਆਂ, ਜ਼ੁਲਮ ਦੀਆਂ ਤਵਾ ਤਲਵਾਰਾਂ ਚਮਕ ਕੇ ਬਿਜਲੀ ਦੀ ਤਰ੍ਹਾਂ ਸੈਯਦ ਦੇ ਜਿਸਮ ਤੇ ਗਿਰਦੀਆਂ ਨੇ ਪਈਆਂ। ਇਮਾਮ ਚਕਰਾ ਕੇ ਸਵਾਰੀ ਤੋਂ ਜ਼ਮੀਨ ਤੇ ਤਸ਼ਰੀਫ ਲਾਏ ਨੇ, ਇੱਕ ਧੂੜ ਤੁੰਮੀ ਹੋਈ ਏ, ਇੱਕ ਜ਼ਾਲਮ ਛਾਤੀ ਤੇ ਬੈਠਾ। ਮੇਰੇ ਇਮਾਮ ਨੇ ਫਰਮਾਇਆ, ਹਟ ਹੋਏ ਲਈ ਨਾ, ਜ਼ਰਾ ਨਾਨੇ ਦੀ ਦਿੱਤੀ ਹੋਈ ਅਜ਼ਾਨ ਦੀ ਲਾਜ ਰੱਖ ਲੈਣ ਦੇ। ਸਰ ਸਜਦੇ ਵਿੱਚ ਗਿਆ, ਜ਼ੁਲਮ ਦਾ ਖੰਜਰ ਚੱਲਿਆ, ਖੁਸ਼ਕ ਗਲੇ ਤੇ ਇਮਾਮ ਸ਼ਹੀਦ ਹੋ ਗਏ। ਇਨਾ ਲਿਲਾਹਿ ਵਾ ਇਨਾ ਇਲੈਹਿ ਰਾਜਿਊਨ, ਇਮਾਮ ਸ਼ਹੀਦ ਹੋਏ ਨੇ। ਇਧਰ ਧੂੜਾਂ ਤੁੰਮੀਆਂ ਹੋਈਆਂ ਨੇ, ਧੂੜਾਂ ਦੇ ਵਿੱਚੋਂ ਕੋਈ ਸਵਾਰੀ ਨਿਕਲਦੀ ਏ, ਉਹਦੀ ਪੁਸ਼ਤ ਤੇ ਸਵਾਰ ਹੁੰਦਾ ਏ। ਇੱਕ ਸਵਾਰੀ ਨਿਕਲੀ ਜਿਹਦੀ ਪੁਸ਼ਤ ਖਾਲੀ ਏ, ਜਨਾਬੇ ਸੈਯਦਾ ਜ਼ੈਨਬ ਫਰਮਾਉਂਦੀਆਂ ਨੇ, ਨੀ ਭਾਬੀ ਮੈਨੂੰ ਇੰਜ ਲੱਗਦਾ ਏ ਜਿਵੇਂ ਤੇਰਾ ਸੁਹਾਗ ਲੁੱਟਿਆ ਗਿਆ ਈ। ਮੈਨੂੰ ਇੰਜ ਲੱਗਦਾ ਏ ਜਿਵੇਂ ਤੇਰਾ ਸੁਹਾਗ ਲੁੱਟਿਆ ਗਿਆ ਈ, ਸਕੀਨਾ ਯਤੀਮ ਹੋ ਗਈ ਏ। ਭਾਬੀ ਇੰਜ ਲੱਗਦਾ ਏ ਜਿਵੇਂ ਮੇਰਾ ਵੀਰ ਕੁਰਬਾਨ ਹੋ ਗਿਆ ਏ, ਖੇਤੀ ਅਲੀ ਕੀ ਕੱਟ ਗਈ, ਓਏ ਬਸਤੀ ਉਜੜ ਗਈ, ਪਰਦੇਸ ਮੇ ਹੁਸੈਨ ਸੇ ਜ਼ੈਨਬ ਬਿਛੜ ਗਈ। ਬਸ ਫਤਿਹ ਦੇ ਨਗਾਰੇ ਵੱਜ ਗਏ ਨੇ, ਓਏ ਦੋਸਤਾ ਫਤਿਹ ਦੇ ਨਗਾਰੇ ਬੋਲੇ ਨੇ। ਇਧਰ ਯਜ਼ੀਦੀਆਂ ਨੇ ਖੈਮਿਆਂ ਦਾ ਰੁਖ ਕੀਤਾ ਏ, ਪਾਕ ਦਾਮ ਨਾ ਖੈਮਿਆਂ ਵਿੱਚ ਤੜਪਦੀਆਂ ਨੇ ਪਈਆਂ। ਫਰਮਾਇਆ ਵੇ ਜ਼ੈਨੁਲ ਆਬਦੀਨ, ਬਾਹਰ ਨਿਕਲ ਜਾ, ਖੈਮੇ ਦੇ ਖੜਾ ਹੋ ਜਾ, ਇਹਨਾਂ ਨੂੰ ਕਹਿ ਦੇਵੇ ਅੱਗੇ ਨਾ ਆਇਆ ਜੇ, ਵੇ ਅੱਗੇ ਅਲੀ ਦੀਆਂ ਤੀਆਂ ਆਰਾਮ ਕਰਦੀਆਂ ਜੇ ਪਈਆਂ। ਹਾਏ
ਬਿਆਨ ਕਰਾਂ, ਕਿਸ ਮੂੰਹ ਨਾਲ ਕਵਾਂ, ਖੈਮਿਆਂ ਨੂੰ ਅੱਗਾਂ ਲੱਗਦੀਆਂ ਨੇ ਪਈਆਂ, ਇਹ ਕਿਹਨਾਂ ਦੇ ਖੈਮਿਆਂ ਨੂੰ ਅੱਗਾਂ ਲੱਗ ਰਹੀਆਂ ਨੇ ਜਿਨ੍ਹਾਂ ਦੇ ਘਰ ਜਬਰੀਲ ਬਗੈਰ ਇਜਾਜ਼ਤ ਤੋਂ ਨਹੀਂ ਆ। ਇੱਕੋ ਰਵਾਇਤ ਤਰਸ ਕਰ ਚੜਨਾ ਵਾ, ਖੈਮਿਆਂ ਨੂੰ ਅੱਗਾਂ ਲੱਗੀਆਂ ਨੇ, ਇੱਕ ਯਜ਼ੀਦੀ ਕੁੱਤਾ ਇੱਕ ਛੋਟੀ ਜਿਹੀ ਬੱਚੀ ਦੇ ਪਿੱਛੇ ਲੱਗਾ ਹੋਇਆ ਏ, ਉਹ ਜਾ ਕੇ ਵਾਲੀਆਂ ਨੂੰ ਪਕੜਨ ਲੱਗਾ। ਸੈਯਦਾ ਸਕੀਨਾ ਰੇਤ ਦੇ ਟੀਲੇ ਤੇ ਬਹਿ ਕੇ ਮਦੀਨੇ ਵੱਲ ਬੂ ਕਰਕੇ ਆਉਂਦੀਆਂ ਨੇ, ਨਾਨਾ ਜੀ ਆਓ ਜ਼ਰਾ ਸਾਡਾ ਹਾਲ ਵੇਖ ਲਵੋ, ਨਾਨਾ ਜੀ ਆਓ, ਬਾਬਾ ਅਲੀ ਆਓ ਜ਼ਰਾ ਹਾਲ ਵੇਖੋ। ਆਪਣੀ ਹਾਲ ਔਲਾਦ ਦਾ ਹਾਲ ਵੇਖੋ, ਟੀਲੇ ਤੇ ਬੈਠੀਆਂ ਨੇ, ਫਰਮਾਉਂਦੀਆਂ ਨੇ ਅੱਗੇ ਨਾ ਆਈ ਵੇ ਮੈਂ ਅਲੀ ਦੀ ਧੀ ਹੂੰ, ਆ ਲੈ ਫੜਵਾ ਲੀਆਂ ਵੇ ਮੇਰੇ ਅੱਬੂ ਦੀ ਨਿਸ਼ਾਨੀ ਸਹੀ। ਕਿਸ ਤਰ੍ਹਾਂ ਕਵਾਂ, ਕਿੱਥੋਂ ਹੌਸਲਾ ਲਿਆਵਾਂ, ਕਿੱਥੋਂ ਜ਼ੁਬਾਨ ਲਿਆਵਾਂ ਏਡੀ ਚੋਰਤ ਵਾਲੀ ਕਿ ਮੈਂ ਆਖਾਂ ਪਾਕ ਦਾਮਨਾਂ ਦੇ ਸਿਰਾਂ ਤੋਂ ਚਾਦਰਾਂ ਲੈ ਗਈ। ਕਵਾਂ ਪਾਕ ਦਾਮਨਾਂ ਦੇ ਸਿਰ ਤੋਂ ਚਾਦਰ ਲੱਥੀ, ਨਹੀਂ ਨਹੀਂ ਨਹੀਂ, ਮਾਤਾ ਕੋ ਮੇਰੇ ਸਜਦਾ ਦੀ ਤੋਈ ਨਾ ਕਰੋ, ਇਹ ਆਸਮਾਨ ਟੁਕੜੇ ਹੋ ਜਾਏਗਾ। ਅਲੀ ਦਾ ਅਸਗਰ ਦਾ ਸਿਰ ਨੇਜ਼ੇ ਤੇ ਚੜਿਆ, ਸਖਤ ਇਹ ਨਹੀਂ ਕਹਿ ਦਿਆਂਗਾ ਪਾਬੰਦ ਹੋ ਕੇ ਸ਼ਾਮ ਨੂੰ ਚੱਲੀਆਂ ਨੇ, ਪਾਬੰਦ ਹੋ ਕੇ ਸ਼ਾਮ ਨੂੰ ਚੱਲੀਆਂ ਨੇ, ਕੈਦੀ ਨਹੀਂ ਨਹੀਂ ਕੈਦੀ ਨਹੀਂ ਕਵਾਂਗਾ, ਪਾਬੰਦ ਹੋ ਕੇ ਵੀਰਾਂ ਦੇ ਜੋੜੇ ਲੈ ਕੇ ਆਉਣ ਵਾਲੀ ਤਨਹਾ ਕੇ ਆਦਤ ਕਰਦੀ ਏ ਬਈ, ਪਾਬੰਦ ਹੋ ਕੇ ਸ਼ਾਮ ਨੂੰ ਚੱਲੀਆਂ ਨੇ, ਨੰਗਾ ਜਿਨ੍ਹਾਂ ਦਾ ਕਦੀ ਨਾ ਵਾਲ ਹੋਵੇ। ਫਿਰ ਕੀ ਕਵਾਂ, ਕੂਫੇ ਦੇ ਬਾਜ਼ਾਰ ਨੇ, ਨਹੀਂ ਨਹੀਂ ਮਤ ਕਹੋ, ਆਪਣੀ ਮਜਲਸੋਂ ਕੋ ਰੰਗ ਦੇਣੇ ਵਾਲੋ
بات کرنے سے پہلے سوچو یہ کون ہیں؟ یہ حیدر کرار کی بیٹی ہے، یہ فاطمہ تو زہرا دی تھی ہے، بس اجازت چاہوں گا، فقیر کو ہمت نہیں کہ بیان کر سکا، وآخر دعوانا انشاءاللہ جمعے تھے۔